ਲਓ ਜੀ ਸਾਊਂਡ ਸੁਣੋ ਤੁਸੀਂ। ਜੀ ਦੋਸਤੋ, ਆਈਡੀਆ ਗੁਰੂ ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਡੇ ਕੋਲ ਅੱਜ TVS Apache 180 ਮਾਡਲ ਜਿਹੜਾ ਕਿ ਹੈਗਾ ਸਾਡੇ ਕੋਲ ਆਇਆ। ਇਹਦੇ ਪ੍ਰੋਬਲਮ ਜਿਹੜੀ ਹੈਗੀ ਉਹ ਤੁਹਾਡੇ ਲੱਗਿਆ ਤੁਹਾਨੂੰ। ਲਓ ਜੀ, ਹੁਣ ਜਿਹੜੇ ਮੋਟਰਸਾਈਕਲ ਦੀ ਆਪਾਂ ਚਾਬੀ ਲਾ ਕੇ ਤੁਹਾਨੂੰ ਥੋੜੀ ਇੰਜਨ ਦੀ ਆਵਾਜ਼ ਜਿਹੜੀ ਸਾਊਂਡ ਆ ਉਹ ਤੁਹਾਨੂੰ ਸੁਣਾਉਂਦੇ ਆ। ਉਹ ਸਾਊਂਡ ਕਿਸ ਚੀਜ਼ ਦੀ ਹੈਗੀ ਉਹ ਸੁਣਾਉਂਦੇ ਆ ਤੁਹਾਨੂੰ। ਲਓ ਜੀ, ਸਾਊਂਡ ਸੁਣ ਕੇ ਵੇਖੋ ਤੁਸੀਂ ਕਿਹੜੀ ਸਾਊਂਡ ਆਈ। ਹਾਂਜੀ, ਦੇਖ ਲਓ ਜੀ, ਆਹ ਸਾਊਂਡ ਆਈ ਕਿ ਕਿਸ ਚੀਜ਼ ਦੀ ਸਾਊਂਡ ਹੋ ਸਕਦੀ ਆ, ਕਮੈਂਟ ਦੇ ਵਿੱਚ ਦੱਸੋ ਜੀ। ਤੇ ਜਿਹੜੀ ਤੁਹਾਡੇ ਨਾਲ ਗੱਲ ਤੁਹਾਨੂੰ ਦੱਸਣ ਲੱਗੇ ਆ, ਉਹ ਜਿਹੜੀ ਕਿ ਕਰੰਕ ਦੀ ਆਵਾਜ਼ ਵੀ ਹੋ ਸਕਦੀ ਆ ਜਾਂ ਹੋਰ ਵੀ ਕਿਸੇ ਚੀਜ਼ਾਂ ਦੀ ਆਵਾਜ਼ ਹੋ ਸਕਦੀ ਆ। ਬਾਕੀ ਜਿਹੜੀ ਆਵਾਜ਼ ਤਿੰਨ ਚੀਜ਼ਾਂ ਦੀ ਆਉਂਦੀ ਹੁੰਦੀ। ਜਿਹੜੀ ਪਹਿਲੀ ਚੀਜ਼ ਆ ਆਪਣੀਆਂ ਜਿਹੜੀ ਕਿ ਟੈਪਟਾਂ ਹੁੰਦੀਆਂ, ਤੇ ਦੂਜੇ ਨੰਬਰ ਤੇ ਜਿਹੜਾ ਕਿ ਇਹਦਾ ਪਿਸਟਨ ਹੋ ਗਿਆ ਉਹ ਵੀ ਆਵਾਜ਼ ਕਰ ਸਕਦਾ। ਤੀਜੇ ਨੰਬਰ ਤੇ ਜਿਹੜੀ ਕਿ ਇਹਦੀ ਕਰੰਕ ਹੁੰਦੀ ਉਹ ਵੀ ਆਪਣੀ ਆਵਾਜ਼ ਕਰ ਸਕਦੀ ਆ। ਚਲੋ ਵੀਡੀਓ ਨੂੰ ਸਟਾਰਟ ਕਰਦੇ ਆ। ਜਿਹੜਾ ਆਪਣਾ ਮੋਟਰਸਾਈਕਲ ਆ ਉਹਨੂੰ ਖੋਲ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜਿਹੜੀ ਕਿਸ ਚੀਜ਼ ਦੀ ਜਿਹੜੀ ਕਿ ਆਵਾਜ਼ ਹੈਗੀ ਆ ਇਹਦੇ 'ਚ। ਲਓ ਜੀ, ਹੁਣ ਜਿਹੜਾ ਕਿ ਇਹਦਾ ਇੰਜਨ ਸਾਰਾ ਆਪਾਂ ਖੋਲਤਾ ਤੇ ਆ ਵੇਖ ਸਕਦੇ ਤੁਸੀਂ ਜਿਹੜਾ ਕਿ ਸਾਰਾ ਇੰਜਨ ਇਹਦਾ ਖੁੱਲਿਆ ਹੋਇਆ। ਤੇ ਆ ਆਪਣੀ ਕਰੰਕ ਆਈ, ਆ ਕਰੰਕ ਆ। ਤੇ ਜਿਹੜੇ ਇਹਦੇ 'ਚ ਟਿਕ ਟਿਕ ਦੀ ਪ੍ਰੋਬਲਮ ਜਿਹੜੀ ਕਿ ਆਈ ਜਾਂਦੀ ਸੀ, ਉਹ ਕਿਹੜੀ ਪ੍ਰੋਬਲਮ ਸੀ ਉਹ ਤੁਹਾਨੂੰ ਇਹਦੇ 'ਚ ਦੱਸਣ ਲੱਗੇ ਆ। ਆਪਣੀ ਜਿਹੜੀ ਕਿ ਪਿਸਟਨ ਵਾਲੀ ਪਿੰਨ, ਠੀਕ ਹੈ ਜੀ। ਤੇ ਆ ਤੁਹਾਨੂੰ ਚੈੱਕ ਕਰਾਉਨੇ ਆ। ਲਓ ਜੀ, ਜਿਹੜੀ ਟਿਕ ਟਿਕ ਦੀ ਆਵਾਜ਼ ਸੀ ਉਹ ਆਪਣੀ ਕਿਸ ਚੀਜ਼ ਦੀ ਆਈ। ਲਓ ਜੀ, ਆ ਵੇਖੋ ਜਿਹੜੀ ਇਹਦੇ ਵਿੱਚ ਜਿਹੜੀ ਕਿ ਪਲੇ ਆਈ, ਇਹ ਟਿਕ ਟਿਕ ਦੀ ਆਵਾਜ਼ ਕਰਦੀ ਸੀ ਆਪਣੀ ਜਿਹੜੀ, ਠੀਕ ਹੈ ਜੀ। ਹੁਣ ਜੀ ਇਹਨੂੰ ਆਪਾਂ ਰਿਪੇਅਰ ਕਰਾਵਾਂਗੇ। ਜੇਕਰ ਰਿਪੇਅਰ ਹੋਣ ਵਾਲੀ ਹੋਊਗੀ ਤਾਂ ਰਿਪੇਅਰ ਹੋਊਗੀ, ਨਹੀਂ ਤੇ ਇਹ ਸਿੱਧੀ ਨਵੀਂ ਪਊਗੀ। ਚਲੋ ਉਸ ਫਿਰ ਤੁਹਾਨੂੰ ਜਿਹੜੀ ਕਿ ਆਵਾਜ਼ ਇਹਦੀ ਸੁਣਾਵਾਂਗੇ। ਬਣੇ ਰਹੋ ਇਹ ਵੀਡੀਓ ਦੇ ਵਿੱਚ। ਤੋਂ ਆਪਣੀ ਜਿਹੜੀ ਕਰੰਕ ਆ ਉਹ ਰਿਪੇਅਰ ਹੋ ਕੇ ਆ ਗਈ ਆ। ਅਸੀਂ ਇਹਦੇ ਰਿਪੇਅਰਿੰਗ ਦਾ ਜਿਹੜਾ ਕੰਮ ਕਰਾਇਆ ਕੀ ਆ ਉਹ ਦੱਸਦੇ ਆ ਤੁਹਾਨੂੰ। ਇਹ ਜਿਹੜੀ ਕਿ ਆ ਅਸੈਂਬਲੀ ਜਿਹੜੀ ਕਿ ਆਪਣੀ ਕਰੰਕ ਦੀ ਹੁੰਦੀ ਆ, ਇਹ ਆਪਾਂ ਨਵੀਂ ਪਵਾਈ ਆ। ਤੇ ਦੇਖ ਸਕਦੇ ਹੋ ਬਿਲਕੁਲ ਨਵੀਂ ਰੀਜਨਲ ਜਿਹੜੀ ਨਾਲ ਦੀ ਹੁੰਦੀ, ਉਹ ਆਪਾਂ ਇਹਦੇ ਅਸੈਂਬਲੀ ਪਵਾਈ ਆ। ਜਿਹੜੀ ਆਪਣੀ ਪਿੰਨ ਢਿੱਲੀ ਦੀ ਪ੍ਰੋਬਲਮ ਸੀਗੀ ਉਹ ਆਪਣੀ ਹੱਲ ਹੋ ਗਈ ਆ। ਆਪਣੀ ਪਿੰਨ ਤੇ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਚੈੱਕ ਕਰੋ ਤੁਸੀਂ, ਆਪਣੀ ਜਿਹੜੀ ਪ੍ਰੋਬਲਮ ਸੀਗੀ ਉਹ ਆਪਣੀ ਜਮਾਂ ਸੈੱਟ ਹੋ ਗਈ ਆ। ਤੇ ਮੰਨ ਲਓ ਜੇ ਬਾਈ ਚਾਂਸ ਜੇ ਤੁਸੀਂ ਕੰਮ ਇੰਜਨ ਦਾ ਕਰਾਉਂਦੇ ਹੋ ਤੇ ਕਰੰਕ ਦਾ ਕੰਮ ਜੇ ਕਰਾਉਂਦੇ ਤੁਸੀਂ, ਤੇ ਆਪਣੀ ਕਰੰਕ ਵਾਲੀ ਅਸੈਂਬਲੀ ਤੇ ਦੋਵੇਂ ਸਾਈਡਾਂ ਦੇ ਬੈਰਿੰਗ ਜਿਹੜੇ ਕਿ ਹੁੰਦੇ ਆ ਇਹ ਜ਼ਰੂਰ ਚੇਂਜ ਕਰਾਇਆ ਕਰੋ, ਠੀਕ ਹੈ ਜੀ। ਤੇ ਹੁਣ ਆਪਾਂ ਚਲੋ ਜੀ ਇਹਨੂੰ ਵਿੱਚ ਰੱਖ ਕੇ ਤੇ ਇੰਜਨ ਆਪਾਂ ਫਿੱਟ ਕਰਦੇ ਹਾਂ। ਫਿਰ ਤੁਹਾਨੂੰ ਜਿਹੜੀ ਕਿ ਮੋਟਰਸਾਈਕਲ ਦੀ ਆਵਾਜ਼ ਆ ਉਹ ਤੁਹਾਨੂੰ ਸੁਣਾਉਂਦੇ ਆ। ਚਲੋ ਜੀ, ਕਰਦੇ ਹਾਂ ਸ਼ੁਰੂ ਆਪਾਂ। ਦੋਸਤੋ, ਆਪਣਾ ਇੰਜਨ ਹੁਣ ਪੂਰਾ ਫਿਟਿੰਗ ਹੋ ਗਿਆ ਹੈ। ਹੁਣ ਤੁਹਾਨੂੰ ਇੰਜਨ ਵਿੱਚ ਰੱਖ ਕੇ ਤੇ ਇਹਦੀ ਜਿਹੜੀ ਕਿ ਸਾਊਂਡ ਆ ਉਹ ਤੁਹਾਨੂੰ ਸੁਣਾਉਂਦੇ ਆ। ਜਿਹੜੀ ਕਿ ਪਹਿਲਾਂ ਵੀ ਤੁਹਾਨੂੰ ਸਾਊਂਡ ਸੁਣਾਈ ਸੀਗੀ ਉਹ ਕਿਸ ਤਰ੍ਹਾਂ ਦੀ ਸਾਊਂਡ ਸੀਗੀ, ਤੇ ਹੁਣ ਜਿਹੜੀ ਤੁਹਾਨੂੰ ਸਾਊਂਡ ਸੁਣਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦੀ ਸਾਊਂਡ ਆ। ਤੇ ਦੱਸ ਦਿਓ ਜੇ ਤਾਂ ਮੋਟਰਸਾਈਕਲ ਜਿਹੜਾ ਕਿ ਆਪਣਾ ਓਕੇ ਹੋਇਆ ਕਿ ਨਹੀਂ ਹੋਇਆ। ਚਲੋ ਜੀ, ਇੰਜਨ ਮੋਟਰਸਾਈਕਲ ਸਟਾਰਟ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਆਪਣਾ ਇੰਜਨ ਜਿਹੜਾ ਕਿ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਵਿੱਚ ਰੱਖਤਾ। ਤੇ ਹੁਣ ਤੁਹਾਨੂੰ ਜਿਹੜੀ ਪਹਿਲਾਂ ਜਿਹੜੀ ਸਾਊਂਡ ਆਉਂਦੀ ਸੀ ਟਿਕ ਟਿਕ ਦੀ, ਹੁਣ ਤੁਹਾਨੂੰ ਸਾਊਂਡ ਸੁਣਾਉਂਦੇ ਆ। ਤੇ ਦੱਸ ਦਿਓ ਜੇ ਜਿਹੜੀ ਕਿ ਇਹਦੀ ਸਾਊਂਡ ਕਿਸ ਤਰੀਕੇ ਦੀ ਬਣੀ ਆ ਹੁਣ। ਲਓ ਜੀ, ਆਪਾਂ ਚਾਬੀ ਲਾ ਕੇ ਤੇ ਮੋਟਰਸਾਈਕਲ ਨੂੰ ਕਰਦੇ ਆ ਸਟਾਰਟ। ਫਿਰ ਦੱਸਿਓ ਜੀ ਕਿਵੇਂ ਦੀ ਸਾਊਂਡ ਇਹਦੀ ਬਣੀ ਆ ਜਿਹੜੀ ਕਿ, ਠੀਕ ਹੈ ਜੀ। ਕਰਦੇ ਆ ਸਟਾਰਟ। ਲਓ ਜੀ, ਸਾਊਂਡ ਸੁਣੋ ਤੁਸੀਂ। ਹਾਂਜੀ, ਦੱਸੋ ਇਹ ਸਾਊਂਡ ਕਿਸ ਤਰ੍ਹਾਂ ਦੀ ਬਣੀ ਹੈ ਜੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸੇ ਤਰੀਕੇ ਦੀਆਂ ਵੀਡੀਓ ਹੋਰ ਦੇਖਣ ਵਾਸਤੇ ਚੈਨਲ ਲਾਈਕ ਸਬਸਕ੍ਰਾਈਬਰ